Bismillahirrahmanirrahim. Allahumma salli ala Muhammadin fi awwali kalamina wa awsati kalamina wa akhiri kalamina. Kareemullah, meri pehli kalam hai ki Mustafa te durood hove, meri darmiyani kalam hai ki bhi Mustafa te durood hove, meri akhri kalam hai ki bhi Mustafa te durood hove. Durood bhej Mustafa te di aal te. Ye bahut bada hathiyar hai imaan wale de taaruf waste. اللہ سجدے قبول نہیں کرتا، عبادت قبول نہیں کرتا جی تیرے تائیں درود شامل نہ ہو گیا. یہ باقی مقدر ہے بندے دا، باہر درود ہور میں پڑھتا ہے، مسیح وچ ہور میں پڑھتا ہے، ختم وچ ہور میں پڑھتا ہے، جی نماز آوے اس سے پسند ہے جو اصل درود کیا ہے. اگے پیچھے تو رسول دے ہی سانگے بتائے ہوئے سو چھوٹے وڈے کر کے، تے جے لجمے والی دیوار خطبہ پڑھدا ہے اس لے نو خطبے وچ مصطفیٰ دی اک لگدی. اصل شیعہ بندیاں دی مننی ہوئی گل نو مننے آں، اقرار بطول ایک دا کردے نو خطبے وچ، اسیں ایک مننے آں. دعا دے وچ ہاتھ بلند کرنا تے آمین آکھنا ایک ایسا شرف ہے، کیونکہ منگن والے نو نہیں پتا ہوندا دو کام جڑی سکھ لے نا، ایک منگن دا پھل تے دوے منگن دا ٹائم. وہ تو بڑا بڑا بندہ ہے، انہوں پتا ہے نا بھائی میں اس سے منگ سامنے لب پی سی، میں اس تو تیج کر کے مقصا میں لگ بہت سارے وقت اس دعا شامل ہے. پہلی تو طرز میں یہ دسے نا، بندے رات جاگتے نا، جاگتے اتنے تائیں جتنے تائیں بندے سے جاگنے کا ٹائم نہ ہو، جی لے اللہ کے بندے جاگ گئے نا وہ اس لیے سائے پکتے. یہ کوئی تھوڑے وقت بندے، حالانکہ اللہ تو منگو اس سے لے جل کوئی کوئی پیا منگتا. گل ہر کوئی سکھ رویا ہے سکھا نال، کوئی سکھ چھوڑ کے بجے نا اللہ جی ویک اتنی پر سکون نیند بنا تے قدر سے ہاتھ رکھ کے وضو کی تزو تے مسلے تے سجدہ کر کے منگدا کھلا ہے. ہن انہاں نو دے ما جڑے ستے پے سبحان اللہ. تیری بارگاہ جتنے لوگ سوالیاں کیتیاں داڑیاں لے کے کمزور ہیں کہ جوان ہیں کہ بچے، سوال اس واسطے سوال دے معیار دا پتہ سوال کرن والے تو نہیں لگدا، منگتے دا کی معیار ہے؟ منگن دا معیار تا عطا کرن والے دا پتہ لگدا ہے کہ منگدا کئی طرح ہے. یہ سب اس کول پہ منگنے آئے جے اپنا دل ہووے تو چھری تلو ابراہیم نو اسماعیل بچا دیندا ہے. کچھ سارے ممبر دے خطبہ بھی اس شے نو اس رنگ وچ نہیں دسدے، جلے دمبا دبا ہوا نا تو خون گرم گرم نبی دے ہتھاں تے لگا تسلی ہو گئی کس گیا، اس تو بعد پٹی لائی تو اس بچا دیتا ہے. تو وہ ذات ہے نا چھری تلو پتر بچا دے بنا. یعقوب غریب نبی نو 40 سال دا نکھڑیا یوسف تخت مصر دا بادشاہ بنا کے ملے. تو
ਇਹ ਮੈਂ ਤਰਜ਼ ਖਲਾ ਦੱਸੇ ਨਾ ਇਹ ਅੱਲਾਹ ਤੁਝੇ ਲੈ ਮੰਗੋ ਨਾ ਪਹਿਲੂ ਉਹਦੀਆਂ ਕੀਤੀਆਂ ਉਹਨੂੰ ਦੱਸੋ ਉਹਨੂੰ ਪਤਾ ਲੱਗੇ ਇਹ ਕੰਮ ਤਾਂ ਮੇਰੇ ਜ਼ਿੰਮੇ ਵਾਲੇ ਖਲਾ ਦੱਸੇ ਦਾ ਇਹ ਮਖਲੂਕ ਦੇ ਤਾਂ ਨਹੀਂ ਉਸ ਵੇਲੇ ਦਾ ਵਾਸਤਾ ਇੱਕੋ ਰਾਈ ਦਰਿਆ ਵਾਲਾ ਨੀਲ ਵਾਲਾ ਕਾਫੀ ਆਈ ਮੂਸਾ ਦੇ ਪੈਰੋਕਾਰਾਂ ਨੂੰ ਬਾਰਾਂ ਕਬੀਲਿਆਂ ਨੂੰ ਬਾਰਾਂ ਰਾਹ ਬਣਾ ਦੇ ਮਣਾ ਲੇ ਖਾਲਿਕ ਸਾਲ ਮਿਆਦ ਚੰਗਾ ਨਹੀਂ ਨਾ ਸਾਰੀ ਜ਼ਬਾਨਾਂ ਚੰਗੀਆਂ ਨੇ ਚਿਹਰੇ ਚੰਗੇ ਨੇ ਨੀਤਾਂ ਚੰਗੀਆਂ ਫਿਰ ਵੀ ਸਵਾਲੀਆਂ ਇਸ ਗੱਲ ਦੇ ਮੁਤਮੈਨ ਹੈ ਮੰਗਦੇ ਉਸ ਤੋਂ ਪਿਆ ਹੈ ਇਹਨੂੰ ਅਤਾ ਕਰਨ ਦਾ ਸ਼ੌਕ ਹੈ ਜਿਤਨੇ ਕਦਮ ਟੁਰ ਆਏ ਨੇ ਕਦਮ ਕਦਮ ਵਿੱਚ ਕਦਮਾਂ ਦੀਆਂ ਖਤਾਵਾਂ ਮਾਫ ਜਿਹੜੇ ਹੱਥ ਬੁਲੰਦ ਹੱਥਾਂ ਦੀਆਂ ਖਤਾਵਾਂ ਮਾਫ ਇਹਨਾਂ ਦੇ ਦਿਲ ਤੇਰੀ ਬਾਰਗਾਹ ਦੇ ਰਜੂ ਕਰ ਗਏ ਨੇ ਮੰਗਣ ਗਾਣ ਦਿਲਾਂ ਦੀਆਂ ਖਤਾਵਾਂ ਮਾਫ ਕਰੀਮ ਅੱਲਾ ਇਹਨਾਂ ਅੱਖੀ ਨਾਲ ਜਿਹੜੇ ਮਜ਼ਲੂਮ ਨੂੰ ਰੋ ਤੇ ਉੱਠੀ ਸਨ ਇਹਨਾਂ ਅੱਖੀਆਂ ਨੂੰ ਕਦਾ ਹੀ ਮਾਯੂਸੀ ਵਾਲੀ ਸ਼ਾਇਦ ਨਾ ਵਿਖਾਏ ਜਿੱਦਾਂ ਹੀ ਵਿਖਾ ਕਰ ਬਲਾ ਦੀ ਜ਼ਵਾਲੀ ਕਰਾ ਕਰੀਮ ਅੱਲਾ ਗੱਲਾਂ ਇਹਦੀਆਂ ਲੰਬੀਆਂ ਚੌੜੀਆਂ ਨਾ ਬਦ ਮਿੰਬਰ ਤੇ ਇਹ ਗੱਲਾਂ ਅਸਾਂ ਕਰਾਂ ਤਾਂ ਬੰਦਿਆਂ ਨੂੰ ਕਿਹਾ ਪਤਾ ਸੀ ਤੁਹਾਡੇ ਲਈ ਮਖਲੂਕ ਹੈ ਅਲਬਤਾ ਬਖਤ ਦਾ ਤਾਰ ਉਹ ਹੁੰਦਾ ਬੰਦੇ ਨੂੰ ਯਾਦ ਨਹੀਂ ਰਹਿੰਦਾ ਮੈਂ ਕਿਹਾ ਜੇ ਰੱਜ ਕੇ ਖਾਣ ਹੈ ਉਹਨੂੰ ਕੀ ਪਤਾ ਮੇਰੀ ਕੋਈ ਪੇਸ਼ੀ ਵੀ ਹੈ ਜਿਹਨੂੰ ਹਰ ਨਹਿਮਤ ਲੱਭਦੀ ਹੈ ਉਹਨੂੰ ਕੀ ਪਤਾ ਮੈਂ ਤਾਂ ਮੁਸਾਫਿਰ ਹਾਂ ਜਿਹੜਾ ਮਹਿਲ ਚ ਸੁੱਤਾ ਪਿਆ ਹੇਠਾਂ ਏ ਸੀ ਲਾ ਦੇ ਉਹਨੂੰ ਕੀ ਪਤਾ ਮੇਰੇ ਸਿਮੇ ਤਾਂ ਪਦ ਹੈ ਬੰਦੇ ਆ ਇੱਥੋਂ ਲਾਉ ਪਦ ਸ਼ੁਰੂ ਹੋਣਾ ਮੌਤ ਲਾਉ ਕਬਰ ਤੇ ਹਸ਼ਰ ਤਾਂ ਹੀ ਟੁਰਨਾ ਹੀ ਹਸ਼ਰ ਤੋਂ ਪੁੱਲ ਸਰਾਤ ਤੱਕ ਪੁੱਲ ਸਰਾਤ ਤੋਂ ਬਾਬ ਜੰਨਤ ਤੱਕ ਜਿੱਦਣ ਤੇ ਦਾਖਿਲ ਨਹੀਂ ਹੋਇਆ ਕਿਉਂ ਮੁਤਮੈਨ ਹੋਇਆ ਪਤਾ ਇੰਨੇ ਲੰਬੇ ਮੁਸਾਫਿਰ ਨੂੰ ਡਰਨਾ ਚਾਹੀਦਾ ਤੈਨੂੰ ਕਾਈ ਸ਼ਾਈ ਨਹੀਂ ਛੁਰਾਉਣਾ ਹਰ ਕਹੇ ਦਾ ਇਮਤਿਹਾਨ ਹੈ ਜਿੱਥੇ ਮਾਲ ਢੇਰ ਮਾਲ ਇਮਤਿਹਾਨ ਹੈ ਜਿੱਥੇ ਪੁੱਤਰ ਢੇਰ ਪੁੱਤਰ ਇਮਤਿਹਾਨ ਹੈ ਕਹੇ ਕਾਣ ਗੁਰਬਤ ਇਮਤਿਹਾਨ ਹੈ ਕਹੇ ਕਾਣ ਸਬਰ ਇਮਤਿਹਾਨ ਕਹੇ ਕਾਣ ਸ਼ੁਕਰ ਇਮਤਿਹਾਨ ਜੇ ਮਜਲ ਸ਼ੁਰੂ ਵੀ ਹੁੰਦੀ ਹੈ ਮੈਂ ਤੁਹਾਨੂੰ ਦੁਆ ਦੀ ਤਰਜ਼ਾ ਬੋਲ ਲਵਾਂ ਜਿਤਨੇ ਆਏ ਹੋਏ ਹਨ ਤਮਾਮ ਨੂੰ ਪਤਾ ਲੱਗ ਵਨੇ ਅੱਲਾ ਦੀ ਬਾਰਗਾਹ ਦਾ ਵਾਸਤਾ ਦੇ ਕੇ ਸਵਾਲ ਕਰੇ ਨਾ ਤਾਲਕ ਰੱਖੋ ਮਦੀਨੇ ਵਾਲੇ ਸੈਯਦ ਸਾਰੇ ਹੀ ਵਸੀਲਨ ਵਸੀਲਾ ਉਹਨੂੰ ਨਹੀਂ ਅਖੀਦਾ ਜਿਹੜਾ ਵਸੀਲਾ ਹੋਵੇ ਵਸੀਲਾ ਉਹਨੂੰ ਅਖੀਦਾ ਹੈ ਜਿਹੜਾ ਵਸੀਲਾ ਬਣੇ ਉਹ ਬਣਦੇ ਨਾ ਤੂੰ ਬਣਾ ਮੈਂ ਇੱਕ ਸਾਦੀ ਦੀ ਮਿਸਾਲ ਦੇ ਕੇ ਬਸ ਇਹਨੂੰ ਦੁਆ ਖਤਮ ਕਰਾਂ ਵੀ ਇੱਕ ਬੰਦੇ ਨੂੰ ਖਾਲੀ ਮੈਦਾ ਚਾਹ ਦਿੱਤੀ ਰੱਖੋ ਨਾ ਤੇ ਮਹੀਨੇ ਬਾਅਦ ਨੇ ਦਿੱਤੀ ਵਾਕਸੀ ਪਤਾ ਨਹੀਂ ਚਦਰਦਨ ਕੀ ਸ਼ਾਇਦ ਘੱਟ ਗਈ ਹੈ ਅੱਜ ਉਹ ਚਾਹ ਅੱਲਾ ਨਹੀਂ ਆਇਆ ਆਪਣੇ ਜਿਸਮ ਨੂੰ ਆਦੀ ਕਰੋ ਕਹਿ ਨਾ ਕਹਿ ਤਸਬੀਹ ਦਾ ਕਹਿ ਨਾ ਕਹਿ ਜ਼ਿਕਰ ਦਾ ਵੱਤ ਕਹਿ ਵਸੀਲੇ ਅੱਲ ਨੂੰ ਉਹ ਤਸਬੀਹ ਬਤੌਰੇ ਹਦੀਆ ਤੋਹਫਾ ਪੇਸ਼ ਕਰੋ ਰੋਜ਼ ਇੱਕ ਤਸਬੀਹ ਵਹਿੰਦੀ ਰਾਸੀ ਤੇ ਜਿਹੜੀ ਦੀਵਾਰ ਤਸਬੀਹ ਨਾ ਗਈ ਮਾਲਿਕ ਅਕਸੀ ਖੈਰ ਇਹ ਅੱਜ ਬੰਦੇ ਤਸਬੀਹ ਨਹੀਂ ਗੱਲੀ ਪਤਾ ਕਰੋ ਜੀ ਅਜੀ ਉਹਨੂੰ ਬਿਮਾਰ ਨਾ ਡਾਈ ਜੇ ਤਾਂ ਹਾਲ ਹੀ ਕੋਈ ਨਹੀਂ ਦੂਈ ਦੀਵਾਰ ਜਿਹੜਾ ਤਸਬੀਹ ਅਪਣਾਵਣ ਦਾ ਜ਼ਰੀਆ ਹੈ ਉਹ ਲੈ ਕੇ ਇਸ ਤਗਾਸਾ ਆਇਆ ਵਦੋ ਸੀ ਪਿਆਦਾ ਬਿਮਾਰ ਹਾਂ ਜਿਲ ਖੈਰ ਹੋਈ ਯਾਰਾਂ ਗੁਨਾ ਵਧਾ ਕੇ ਦੇ ਸੀ ਤੈਨੂੰ ਪਤਾ ਅੰਦਰ ਆ ਜਾਈ ਇੰਨੇ ਜੂ ਹੁਣ ਹਰ ਸ਼ਾਇਦ ਸ਼ਿਰਕ ਹੋ ਗਈ ਹੈ ਤੇਰੀ ਤੋਂ ਅੱਲਾ ਹੀ ਖੈਰ ਕਰੀ ਅਮਰੀਕਾ ਤੋਂ ਪੈਸੇ ਲਾਏ ਲਵੇ ਤਾਂ ਤੂੰ ਨਾ ਮੁਸ਼ਰਿਕ ਹੋਣਾ ਨਾ ਕਾਫਿਰ ਹੋਣਾ ਜਿਥੇ ਰੰਗ ਉਹ ਇਬਾਦਤ ਨਹੀਂ ਹੁੰਦੀ ਜਿਹੜੀ ਤਰਜ਼ ਤੋਹੀਦ ਸ਼ਾਮਿਲ ਨਹੀਂ
اساں مثال دے کے گل کرنا چاہنا، میں آکھاں میں علی دی عبادت کرے نا تو میں گنہگار ہاں مشرک ہاں، ہمیں علی دی بھی کرنا، کیوں علی دی محبت عبادت آنے آئے تو ماننا نیچے کرے دے عبادت جی لا الہ الا اللہ تو بڑھنا ہے تو تعارف ہے کہ کوئی نہیں لائق ہے عبادت سوائے اللہ دے، تو مطلب ہے کچھ وجود ایسے ہن محبت انہاں دی ہے عبادت ہوتی ہے، ذکر انہاں دا ہے عبادت ہوتی ہے، اگر تینوں اس گل دی کاوڑ لگدی ہے تو تو کلے دی کیتی رکھ، تو کلے دی کار تو جو کٹا دبا کرے نا اساں گوشت کوئی نہیں لیں گے، اسطے کول لائے تے بولی دے تے کھمنے آ تے تا آپ سارے شیعہ سنی نہیں ہوندے مسلمان ہی ہونے آئے، کتھائی ہی تے مسلمان نہ مسلمان کر کے معاف کر جا، انگریزاں دے کتنے ٹولن اس اپنے دین دے انہاں دے ہر کہیں دے اپنے چینل چڑھتے پڑھن لڑائی کا ہی نہیں، یہ اساں آئے جنہاں دے روز دھمیے لے ہور خبر دے نماشی ہو کہ نہ ترکھا نہ پانا دین تیری طرز لنا نہیں، جیٹا وڈا ہی بننا ہے بندا اللہ نے عبادات ہی اسے عمل نو آکھیا ہے جن نو وہ خود قبول کرے، دعا کرنا کریم اللہ تواڈیاں بندگیاں نو قبول کرے، بندگی دے سبب نو قبول کرے، کریم اللہ مجلس دی ابتدا ہے، پہلا بندہ ممبر سے لمبا کھلائی سے واسطے پڑھنے ہیں جو مجمع کٹھا ہو لے جائیں جائیں آمنا ہے پانی آنو ہی پتہ لگتا ہو سی بے کوئی بندہ ہی سانو چنگا جانتا ہے، کوشش کرنی چاہی دی عبادات چھ مخل نہیں ہونا چاہی دا عبادات چھ ملنا چاہی دی، ورکہ عمر را کے ان رکو کرو رکو کرنے والوں کے ساتھ کلیاں کرے سو بھی رکو وے تے جے رکو دے نال رکو بندہ کیتی کھلو وے ذری سونا لگدا، قریب اللہ بانیان دیئے تو بدو کوشش عبادت تے شمار فرما، یہ تصیلہ دنیا تے بھی عطا فرما عاقبت جی عطا فرما، قریب اللہ ظلم تو بچا ظالم تو بچا، وہ عمل کرا جس سے تیری ذات راضی ہوئے اس عمل تو بچا جس سے تیری ذات ناراض ہوئے، قریب اللہ باہر میں نو بھیج بندیاں نو دکھائیے تو صحیح جنو اللہ پڑھا کے گلے وہ امام کیویں ہوندے ہیں، اساں بڑے ہی تھک پیا بڑے دے بندیاں تو بندیاں دے بڑے ہو جائے امام تو بڑے ہی ڈٹھی پیا سارے تو نہ بنایا نہیں ہوئے ہم شیکڑی نہیں کیا بن سکتا، حالانکہ مشینری ڈھیر ہو گئی ہیں، جی لے کوئی کوئی مسلمان ہوتا ہے اس لیے آدھی بنا رہی دیا جیلے ہون تو مکدے ہی نہیں، کریم اللہ انہوں نے ہدایت دے تو ساڈے بارے میں بھیج بس یہاں پر یقین نال لکھاں بے وارث ہو گیا ہے تیرے اس وارث تو بغیر، کدی کوئی ویکھ کے آکھے علی آ گیا تو کوئی آکھے محمد آ گیا، اس ہادی نوں بھیج مرحومین درام دن عادل فرما، اللہم صلی علی محمد و آل محمد بلند صلی اللہ والسلام على
اشرف الانبیاء والمرسلین پیغمبر دے وچ والآخرین یا سب دین امیر المومنین نارایا حیدری والد سیدت الجلیلت العالمہ غیر مولما سیدت النساء العالمین بطول تے بلند سلوات آدم سرتاج مجید دنیا تے میں آگے سوری ہوں جا خراب ہے انہاں نے پتہ لگ بنے چوک خراب ہے سمجھ ذریعہ آوے سادہ سادہ پڑھنا تے کوشش کرے نا بھائی سونا پڑھی وے نہ پڑھی وے جو اپنے گھر دے ہی نہ سنے ربائی تے توجہ میں پیدا سرتاج مجید دنیا تے اتنے بندے بول گئے ہوں مجھے نظر ہی نہ لگ جائے مگر میں پڑھتا ضرور ہاں دیکھو میں بی بی بطول دے نام دا مہینہ ہے احتیاطی تدبیر جڑیاں میری سمجھ آندیاں انہاں نوں سامنے رکھ کے جدوں سجدہ پڑھی وے پڑھن تو پہلو انہاں دی حرمت ذہن وچ رہے حجاب ذہن وچ رہے عصمت ذہن وچ رہے اس تو بعد بی بی بطول نوں بندہ پڑھے میں اس بی بی دا ذکر کرنا چاہنا جنوں آیت عظما آدن ثبوت صداقت بی بی ہے جدوں سچیاں دی ضرورت پوے اس لئے مرکز ہوندی ہے جل تطہیر والے دی بازم ہوئے اس لے سارے اندر تعارف ہوندی ہے دھیر ہو کے تخلیق کائنات چ پہلی رحمت ہے جڑی عالمین دی رحمت تے رحمت سردی نہیں جی تو سیٹنگ میں پہ کریں میں تو پڑھ ہی نہیں سکنا میں سٹوڈنٹ ہاں تو تھوڑے کو پڑھنا ہے ہوں میرے خیال ہے اکائی کھلے پت یہ تمہوں ویک کے میں ہاتھ ہی نہیں اجت تھی چھوڑے تھی تھائی کھلا جب وہ نہیں پہ ہلیں دے میں کیوں ہلا جنہ کچھ دیونا ہے وہ نہیں پہ ہل دے لمن والا کیوں ہل اللہ دیا نعمت بندے قرآن بھی پڑھتے اللہ دی حمد تو بعد سورہ فاتحہ دو باری نازل ہوئی ہے رحمان تے رحیم خالق نے صفتہ دسیاں اپنیاں تجھے لے ابو اللہ کے مالک یوم دین میں قیامت لے دیر دا مالک ہاں
ਯਾ ਬੰਦਿਆਂ ਨੂੰ ਪਤਾ ਲੱਗਾ ਤੇ ਕੋ ਕਿਆਮਤ ਅਦੇ ਹੀ ਹੈ ਤੇ ਪੇਸ਼ੀ ਹੈ ਤੇ ਆਦਾ ਮੈਂ ਸੱਜਣਾ ਬੰਦਿਆਂ ਕਿਹਾ ਯਾ ਕਾ ਨਾ ਬਦੋ ਯਾ ਕਾ ਨਸਤਈਨ ਤੇਰੀ ਇਬਾਦਤ ਕਰੇ ਨਾ ਤੈਂ ਕੋਲੋ ਮੰਗਣਾ ਮੁੜ ਮੰਗਿਆ ਕੇ ਨੇ ਦਿਨ ਸਿਰਾਤ ਅਲ ਮੁਸਤਕੀਮ ਸਾਨੂੰ ਸਿੱਧੀ ਰਾਹ ਤੇ ਚਲਾ ਜਿਹਦਾ ਰਾਹ ਦੱਸ ਲਈਏ ਸਿੱਧੀ ਮੁੜ ਅੱਗੋਂ ਤਾਰਫ ਦੀ ਕੀ ਜ਼ਰੂਰਤ ਪਈ ਏ ਜਿਹਦਾ ਮੁਸਤਕੀਮ ਮੰਗ ਲਿਆ ਦੇਵਣ ਵਾਲੇ ਵਿਖਾਵਣ ਆਈ ਤੇ ਅਸਾਂ ਚੱਲਣਾ ਆਈ ਇਹ ਦਿਨ ਸਿਰਾਤ ਅਲ ਮੁਸਤਕੀਮ ਫੌਰਨ ਆਇਆ ਤਗਲੀ ਬੋਲਿਆ ਸਿਰਾਤ ਅਲ ਲਜ਼ੀਨਾ ਉੱਥੇ ਸਾਡੇ ਅੱਗੋਂ ਬੰਦੇ ਖੜੇ ਕਰ ਦਿੱਤੇ ਅੱਲਾ ਸਿਰਾਤ ਅਲ ਲਜ਼ੀਨਾ ਅਨਅਮਤ ਅਲੈਹਿਮ ਉਹਨਾਂ ਬੰਦਿਆਂ ਦੇ ਰਾਹ ਤੇ ਚਲਾ ਜਿਨ੍ਹਾਂ ਤੇ ਤੇਰੇ ਇਨਾਮ ਹਨ ਇਹਦਾ ਪਤਾ ਲੱਗਾ ਬਈ ਮੁਸਤਕੀਮ ਲੱਭਦੀ ਨਹੀਂ ਜਿਤਨੇ ਤਾਈਂ ਇਨਾਮ ਵਾਲੇ ਨਾ ਲੱਭਣ ਤੂੰ ਪਹਿਲੋ ਇਨਾਮ ਵਾਲੇ ਲਾਇਆ ਹੁਣ ਇਹ ਕਿਹੜਾ ਇਨਾਮ ਹੈ ਬਈ ਜਹਾਜ਼ ਗਏ ਤੇ ਬੰਦਾ ਵਿੱਚ ਮਰ ਵਨੇ ਆਦਾ ਸ਼ਹੀਦ ਤੂੰ ਕਿਵੇਂ ਮੁਸਤਕੀਮ ਵਾਲੇ ਲਬਸੇ ਜਦੋਂ ਤੂੰ ਆਪ ਬਣਾਵਣ ਲੱਗ ਗਿਆ ਇਨਾਮ ਅੱਲਾਹ ਨਬੀ ਜੀ ਅੱਲਾਹ ਦਾ ਇਨਾਮ ਜਿਹੜਾ ਨਬੂਵਤ ਸ਼ਹਾਦਤ ਸਿੱਧੀ ਘੁੰਮਣਾ ਸਾਲੇ ਹੋਣਾ ਇਹਨਾਂ ਦੇ ਦੋਸਤ ਜਿਹਨਾਂ ਦਾ ਰਸਤਾ ਮੁਸਤਕੀਮ ਹੈ ਤੂੰ ਸ਼ਹੀਦ ਆਪ ਬਣਾਵਣ ਲੱਗ ਗਏ ਹੋ ਜਿਨ੍ਹਾਂ ਨੂੰ ਸਾਰੀ ਜ਼ਿੰਦਗੀ ਮੈਦਾਨ ਚ ਇੱਕ ਜ਼ਖਮ ਨਹੀਂ ਆਇਆ ਤੂੰ ਸਾਰੇ ਆਪਣੇ ਆਪਣੇ ਬੱਚਾ ਤੇ ਤੈਨੂੰ ਬਣਾਵਣ ਦਾ ਵੱਲ ਲੰਬਾ ਹੀ ਕਹਿ ਕਹਿ ਲੈ ਮੈਂ ਸ਼ੀਆਂ ਤੂੰ ਤੰਗ ਹੋ ਬਈ ਨਾ ਤੁਸਾਂ ਉਹ ਕਿਉਂ ਬਣਾ ਲਏ ਨੇ ਜਿਹੜੇ ਮਜ਼ਲੂਮ ਨੇ ਕੋਈ ਤਾਂ ਤੁਸੀਂ ਜਾਬਿਰ ਹਾਕਿਮ ਬਾਦਸ਼ਾਹ ਹਾਦੀ ਬਣਾ ਲਵਾ ਇਹ ਦਿਨ ਨਹੀਂ ਕੁਰਾਨ ਆਦਾ ਇਬਰਾਹੀਮ ਅਲੈਹਿ ਸਲਾਮ ਅੱਗੇ ਅੱਲਾ ਮੇਰੀ ਔਲਾਦ ਨੂੰ ਇਮਾਮ ਬਣਾਏ ਖਾਲਿਕ ਅੱਗੇ ਉਹਨਾਂ ਨੂੰ ਬਣਾਈ ਸਾਂ ਜਿਹੜੇ ਮਜ਼ਲੂਮ ਉਸ ਜ਼ਮੀਨਾਰ ਤੇ ਨੀਰੇ ਨਿਆਲ ਦੀ ਮਜਲਸਾਂ ਇੰਨੀ ਹੁੰਦੀਆਂ ਕਈ ਅਮਦਿਆਂ ਨੂੰ ਡਿੱਠੀ ਰੱਖਿਆ ਕਹਿ ਲਬਾਂਦਿਆਂ ਨੂੰ ਡਿੱਠੀ ਰੱਖਿਆ ਮੈਂ ਮਜਲਿਸ ਰੋਕੀ ਤਾਂ ਨਹੀਂ ਬਈ ਜੇ ਜਾ ਡਿੱਠੀ ਰੱਖਿਆ ਉਹ ਬੰਦਾ ਜੇ ਲਬਾਇਆ ਗਿਆ ਤੇ ਮੁੜ ਸਲਵਾਤ ਪੜ੍ਹਾ ਤੇ ਮੁੜ ਮਜਲਿਸ ਸ਼ੁਰੂ ਕੀ ਬਿਸਮਿਲ੍ਲਾ ਜਿਵੇਂ ਜਿਵੇਂ ਅਮਦੇ ਰਸ ਮੌਲਾ ਦੇ ਨਾਂ ਦਾ ਸਾਡੇ ਹਰ ਕਹਿ ਨੂੰ ਹਿੱਸਾ ਲੱਭਦਾ ਰਸ ਜੁਮਲਾ ਯਾਦ ਹੈ ਲੜਾਈਆਂ ਸ਼ੁਰੂ ਹੋ ਗਈਆਂ ਹਾਦੀਆਂ ਦੀਆਂ ਚਲੋ ਜੇ ਜੰਗ ਇਕਾਈ ਨਹੀਂ ਤੇਰੇ ਹਾਦੀ ਤੇਰੇ ਵਾਲੇ ਮੇਰੇ ਹਾਦੀ ਮੇਰੇ ਵਾਲੇ ਤੂੰ ਹੀ ਬਣਾਈ ਰੱਖ ਤੇ ਮੈਂ ਹੀ ਬਣਾਈ ਰੱਖਾਂ ਜਦੋਂ ਬਣਾਏ ਜਾ ਸਕਦੇ ਨੇ ਜੰਗ ਕੈਸੀ ਹੈ ਬਣਨ ਤੋਂ ਪਹਿਲੂ ਇੱਕ ਸਲਵਾਤ ਪੜ੍ਹ ਲਓ ਬੁਲੰਦ ਬਣਾਵਣ ਤੋਂ ਪਹਿਲੂ ਸੋਚ ਸਮਝ ਲਓ ਵਿੱਚ ਕੋਈ ਨਿਸ਼ਾਨੀ ਤੇ ਰੱਖੋ ਆ ਤਾਂ ਜੇ ਤੂੰ ਹੀ ਬਣਾਵਣਾ ਹੈ ਤਸੱਲੀ ਤਾਂ ਕਰ ਸਕੀ ਵੇ ਬਈ ਇਹ ਇਹ ਉਸ ਸਿਫਤ ਹੋਵੇ ਤਾਂ ਉਹਨੂੰ ਬਣਾ ਲਓ ਤੇ ਜੇ ਉਹ ਇਕਾਈ ਨਹੀਂ ਤੇ ਬਣਾਵਣਾ ਵਾ ਤੂੰ ਹੀ ਬਣਾਈ ਰੱਖ ਜੇ ਸਹੀ ਬਣਾਈ ਰੱਖਾਂ ਲੜਾਈ ਤਾਂ ਨਾ ਲੜ ਤੈਨੂੰ ਇਜਾਜ਼ਤ ਹੈ ਮੈਨੂੰ ਹੀ ਇਹ ਅੱਲਾ ਤਾਂ ਨਿਸ਼ਾਨੀ ਦਿੱਤੀ ਹੈ ਸਿਰਾਤ ਮੁਸਤਕੀਮ ਵਾਸਤੇ ਉਹਨਾਂ ਦੇ ਰਸਤੇ ਤੇ ਚੱਲਣਾ ਹੀ ਜਿੰਨਾ ਤੇ ਅੱਲਾਹ ਦਾ ਇਨਾਮ ਹੈ ਅਸਾਂ ਤੇਰੇ ਨਾਲ ਲੜੇ ਹੀ ਨਹੀਂ ਤੇ ਅਸਾਂ ਮੁਲਿਆਂ ਬੋਲਣ ਲੱਗ ਗਿਆ ਹੈ ਬਈ ਮੁਸਤਕੀਮ ਤੇ ਕੌਣ ਕੌਣ ਹੋਣੇ ਜੇ ਸੱਚਿਆਂ ਦੀ ਗੱਲ ਆਈ ਮੈਂ ਅੱਗੇ ਕੁਰਾਨ ਚ ਸਾਰੇ ਬੋਲੀ ਰੱਖੋ ਇਹ ਇੱਕ ਪੇਸ਼ ਨਮਾਜ਼ ਸਾਡਾ ਮਸਜਿਦ ਚ ਬੈਠੋ ਹੋਵੇ ਨਾ
ਉਹ 50 ਮੁਕਤਦੀ ਨਹੀਂ 1000 ਵਿੱਚੋਂ ਨਮਾਜ਼ ਪੜ੍ਹਨ ਨਾਲ ਹੋਵੇ ਉਹ ਉਹਨਾਂ ਤੋਂ ਬਿਹਤਰ ਹੈ। ਕਿਉਂ? ਉਹਨਾਂ ਦੀ ਨਮਾਜ਼ ਦਾ ਉਹ ਸਬਬ ਹੈ। ਇੱਕ ਪੇਸ਼ ਨਮਾਜ਼ ਦੀ ਡਿਊਟੀ ਹੈ, ਉਹ ਬੰਦਿਆਂ ਦਾ ਤਜ਼ਕੀਆ ਨਫਸ ਕਰੇ ਜਿਤਨਾ ਉਹਨੂੰ ਸ਼ਊਰ ਹੈ। ਅੱਲਾ ਮਖਲੂਕ ਭੇਜੀਏ ਤਜ਼ਕੀਆ ਨਫਸ ਵਾਸਤੇ, ਜੇ ਲਿਓ ਪਾਕ ਕਰਨ ਵਾਲੇ ਆਏ ਨਾ ਬੰਦਿਆਂ ਨੂੰ, ਉਹਨਾਂ ਆਖਿਆ ਮੈਂ ਇੱਕੋ ਜਿਹਾ ਹੈ। ہمارا تو کام ہے کھلی کھلی نشانیاں پیش کرنا۔ انہوں نے ہکو جایا اللہ کے بعد ایک پیڑ لا لینے ہیں تاکہ ہکو جائے جیڑے نو ہکو جائے اومن پائے، جیڑا ہکو جائے نہیں وہ ہو جائے اومن پائے۔ میں علی پور گھلواں اس لیے بندے تو داد لئی دا مجھے لے کہیں نوی نائم دیں دے کریم اللہ انتظار کرن لگ گئے ہیں۔ سچے لبھن تے جان چھٹے، اللہ یا کیا اینا تینو دھمی دسنا ہکو جائے، میں اللہ تینو وکھرے کر دینا۔ جیل عیسائی آ گئے نا مقابلے چ پریشان دے، جتنا میں پڑھتی آئی نا مجلس، جتنی دیر میں مجلس پڑھنی آئی اتنی دیر میں چھڑا فضائل پڑھنا، اس بعد مجلس شروع کرے سا جی کیوں میں تو پڑھ سا ہے نہیں سب میں پڑھ سا ہے۔ بے مصر صدر رکھنی ہے سچے کٹھے کرن واسطے، ہر کہ اپنے کر لے اسا سچے بولن لگ پئے۔ خالق سانو نشانی لائی تزکیہ نفس کرن والے میں مخلوق بھیجیے جنہ تو رجس نو دور کیتا ہے اللہ سائیں، جنہ تو رجس دور ہوئے وہ کون ہوندن؟ اللہ کیا ہوا تو مصطفیٰ دی اہل بیت ہے جنہوں نے میں تطہیر کیتا ہے۔ میں کہ سائیں جڑے گوا ڈوا وا ڈوا دے رلتن خالقا کے کوئی ودا جت سے رہے جنہوں تو میں رجس دور کرے نا، بس جیجرو جیجرو رجس دور ہے او اہل بیت مسلمان۔ آج دا قرآن نشانی لا دیتی ہے، تو بندہ لایا جس تو رجس دور ہوئے میں اہل بیت منہ نکان تیا جیڑے تو دھوکتے بہ رہے ہیں تو کیڑا میں لگے بیٹھے انہوں اپنا سوا دے۔ چلو ٹھیک، ایک سطر اور سمجھا رہی تو کافی ہے۔ اسا تا اپنے پیش نماز تو لے کے مدرساں تک وینے آئے جنہوں نے اللہ چنیا یا انہاں کوئی نمی سیٹنگ کیتی ہوئی اگر بدیاں سارے پیش نماز دے حقائق سمجھ آ منجن، اس پیش نماز کیو جیا رکھنے آئے جہاں پچھو ساری نماز ہوندی ہے تو انہوں سمجھ ہی اس لئے اسی جو اسلام کا انوات ہے۔ سر پیش نماز دے شرائط پڑھ لے نا، انہ نہ پڑھنا تو ہر شاید انہ نہ پڑھتے ہاس لے نا۔ سر ایک پیش نماز دے بارے پڑھ
ਕਿਹੋ ਜਿਹਾ ਬੰਦਾ ਪੇਸ਼ ਨਮਾਜ਼ ਹੋ ਸਕਦਾ ਹੈ। ਮੁੜ ਤੈਨੂੰ ਹਾਦੀਆਂ ਦੇ ਮਿਆਰ ਸਮਝ ਆਣ ਜਿਹਨੇ ਉਸੇ ਬੰਦੇ ਹੀ ਆ ਗਿਆ ਇੱਕੋ ਜਿਹਾ ਤਾਂ ਹੀ ਅਬਦੁੱਲਾ ਦਾ ਪੁੱਤਰਾ ਤੇ ਮੈਂ ਰਸੂਲ ਹਾਂ ਕਿ ਫਲਾਣੇ ਦੇ ਇਤਨੇ ਬਾਗ ਹਨ ਤੇ ਇਤਨੇ ਮੁਰੱਬੇ ਜ਼ਮੀਨ ਹੈ ਤੇ ਇਤਨੀਆਂ ਖਲੀਆਂ ਦੇ ਬਾਗ ਹਨ ਉਹਨੂੰ ਤਾਂ ਨਹੀਂ ਸੁ ਬਣਾਇਆ ਏਡੇ ਗਰੀਬ ਨੂੰ ਰਸੂਲ ਬਣਾਇਆ ਯਾਰ ਇਹ ਕਿਵੇਂ ਹੋ ਸਕਦਾ। ਉਸਨੇ ਅੱਲਾ ਕਿਹਾ ਮੈਂ ਤੁਹਾਨੂੰ ਵੱਖਰਾ ਕਰਕੇ ਦੱਸੇ ਨਾ ਬਈ ਇਹ ਕੌਣ ਤੇ ਤੁਸੀਂ ਕੌਣ ਹੋ। ਬਹਾਨਾ ਅੱਲਾ ਈਸਾਈਆਂ ਦਾ ਕੀਤਾ, ਈਸਾਈਆਂ ਦਾ ਮੁਕਾਬਲਾ ਈਸਾਈਆਂ ਦਾ ਤੇ ਬੈਠੇ ਮੁਸਲਮਾਨ ਪਿੱਛਣ, ਕੈਸਾ ਇਸਲਾਮ ਹੈ। ਮੁਬਾਹਲਾ ਪਿਆ ਹੁੰਦਾ ਅੱਲਾ ਪਿਆ ਦਾ ਸੱਚੇ ਸੱਚੇ ਆਓ ਅਬਨਾ ਅਨਾ ਵ ਅਬਨਾ ਅਕੁਮ ਪੁੱਤਰਾਂ ਨੂੰ ਲਾਇਆ ਉਹ ਹੀ ਲਾਇਆ ਮੈਨ ਉਹ ਆਪਣਿਆਂ ਨੂੰ ਪਤਾ ਲੱਗਾ ਹੈ ਹਰ ਕਹਿਣ ਦੇ ਪੁੱਤਰ ਆਪਣੇ ਪੁੱਤਰ ਹੁੰਦੇ ਨੇ। ਮੇਰਾ ਤੇਰਾ ਨਹੀਂ ਤੇਰਾ ਮੇਰਾ ਨਹੀਂ ਅੱਲਾ ਇਥਾਈ ਤੇਰਾ ਮੇਰਾ ਕਰ ਛੋੜਿਆ ਅਨਫੁਸਨਾ ਵਾ ਅਨਫੁਸਕੁਮ ਤੂੰ ਆਪਣੇ ਨਫਸ ਲਾਇਆ ਜਿਹੜੇ ਮੁਹੰਮਦ ਲਾਇਆ ਆਪਣੇ ਨੂੰ ਉਹ ਮੁਹੰਮਦ ਦੇ ਨਫਸ ਮੁਸਤਫਾ ਉਹ ਹੈ ਜਿਹੜਾ ਤਜ਼ਕੀਆ ਨਫਸ ਕਰੇਂਦਾ ਹੈ ਮੁਹੰਮਦ ਉਹ ਲੈ ਗਏ ਜਿਹੜੇ ਤਜ਼ਕੀਆ ਨਫਸ ਕਰਨ ਵਾਲੇ ਨੇ। ਮੁਕਾਬਲੇ ਚ ਈਸਾਈਆ ਕਦੇ ਇਸਲਾਮ ਵਿੱਚ ਰਸੂਲ ਆਪਣੇ ਘਰ ਚੋਂ ਇੱਕ ਨਹੀਂ ਛੋੜਿਆ ਲੱਗਦਿਆਂ ਚੋਂ ਇੱਕ ਨਹੀਂ ਰਲਾਇਆ। ਜਿਹੜੇ ਲੇ ਬੋਲੇ ਆਹ ਬਾਤ ਪੜ ਲੋ ਆਪਣਿਆਂ ਚੋਂ ਇੱਕ ਨਿਸੂ ਪਿੱਛਾ ਛੋੜਿਆ ਇਹਦਾ ਬਾਲ ਦੁਨੀਆ ਵੇਖ ਰਹੀ ਹੈ ਪੂਰੀ ਈਸਾਈਅਤ ਵੇਖ ਰਹੀ ਹੈ ਛੁੱਟ ਜਾ ਬਾਲ ਨੂੰ ਝੁਕ ਝੁਕ ਕੇ ਚੁੰਮ ਰਿਹਾ ਪਿੱਛੋਂ ਦੋ ਤਾਕਤ ਵਾਲੀਆਂ ਹਸਤੀਆਂ ਉਮਰ ਦੇ ਇਤਬਾਰ ਨਾਲ ਧੀਆਂ ਦੀ ਮੈਂ ਚੈਨੀਆਂ ਈਸਾਈ ਕੇ ਅਕਸਰ ਆਪ ਬਜ਼ੁਰਗ ਬਾਲ ਚਾਹੀਦੇ ਨਮਾ ਚਾਇਆ ਨਾ ਪਿਓ ਚਾਇਆ ਅਲੀ ਮੌਲਾ ਗਿਆ ਕਿ ਮੈਂ ਚਾਹ ਫਰਮਾਇਆ ਮੈਂ ਵੇਖਦਾ ਪਿਆ ਜਿਹੜੇ ਪਿੱਛੋਂ ਵੇਖਦੇ ਗੱਲੇ ਨੂੰ ਨਾਮੀ ਵੇਖਦਾ ਪਿਆ ਜਿਹੜੇ ਅੱਗੂ ਵੇਖਦੇ ਪੈਰੂ ਨਾਮੀ ਵੇਖਦਾ ਪਿਆ ਇਹ ਤੁਸਾਂ ਚਾਹ ਤੁਰ ਸੋ ਤੇ ਅਕਸਰ ਮਾਂ ਤੁਨਾਈ ਵਿਸਦਾ ਪਿਓ ਤੂੰ ਨਸ ਨਿਭਦੀ ਤਾਂ ਇਹ ਚਾਹ ਹੈ ਜਿਹਦਾ ਮੁਹੰਮਦ ਚਾਹ ਕੇ ਟੁਰ ਸੀ ਕਹਿਣਾ ਤੈਨੂੰ ਪਤਾ ਲੱਗ ਸੀ ਸੱਚਿਆਂ ਚ ਹੁਸੈਨ ਜ਼ਰੂਰੀ ਕੀਤਾ ਜਿਨ੍ਹਾਂ ਨੂੰ ਮੁਬਾਹਲੇ ਚ ਲੈ ਕੇ ਗਿਆ। ਪਾਕਿਸਤਾਨੀਓ ਅਸਾਂ ਇਥਾਂ ਹੀ ਖਲੋ ਰਹੇ ਸਾਨੂੰ ਚਾਹੀਦੇ ਹਨ ਕੁਰਾਨ ਚ ਉਹ ਬੰਦੇ ਜਿਨ੍ਹਾਂ ਦਾ ਰਸਤਾ ਮੁਸਤਕੀਮ ਹੈ। ਕੁਰਾਨ ਨੇ ਪਹਿਲੀ ਮੁਸਤਕੀਮ ਅਲ ਦੀ ਗਵਾਹੀ ਦਿੱਤੀ ਯਾਸੀਨ ਵਲ ਕੁਰਾਨ ਅਲ ਹਕੀਮ ਇਨ ਕਾਲ ਮਿਨ ਅਲ ਮੁਰਸਲੀਨ ਅਲਾ ਸਿਰਾਤ ਮੁਸਤਕੀਮ ਮੁਹੰਮਦ ਤੂੰ ਸਿਰਾਤ ਮੁਸਤਕੀਮ ਪਰ ਹੈ। ਸਾਹਬਾ ਪੁੱਛਿਆ ਯਾ ਰਸੂਲ ਅੱਲਾ ਕੋਈ ਹੋਰ ਹੀ ਹੈ, ਫਰਮਾਇਆ ਜੋ ਦਰਵਾਜ਼ਾ ਸੇ ਨਿਕਲ ਰਹਾ ਹੈ। ਮਿੱਠੋ ਨੇ ਤਾਂ ਸ਼ਾਹ ਮਰਦਾਂ ਦਰਵਾਜ਼ੇ ਚੋਂ ਬਾਹਰ ਪੈ ਨਿਕਲਦੇ ਹਨ। ਪਹਿਲਾ ਮੁਸਤਕੀਮ ਆਲਾ ਮੁਸਤਫਾ, ਦੂਆ ਸਹਾਬਾ ਦੇ ਵਿੱਚ ਗਵਾਹੀ ਆਲਾ ਅਲੀ ਮੁਰਤਜ਼ਾ। ਮੈਂ ਇੱਥੇ ਆਇਆ ਅਲੀਪੁਰ ਖਲੂਆਂ ਚ ਵੋਟਾਂ ਦਾ ਮੁਕਾਬਲਾ ਕਰਨ, ਮੈਂ ਵੋਟਾਂ ਚੋਂ ਠੀਕ ਹਾਂ ਪਰ ਮੈਨੂੰ ਉਹ ਬੰਦੇ ਮਿਲਾ ਜਿਹੜੇ ਵੋਟ ਲੈ ਕੇ ਐਮ ਪੀ ਐਮ ਏ ਨੇ ਬਣਦਾ। ਹੁਣ ਤੁਸੀਂ ਪੁੱਛੋ ਤੁਸੀਂ ਉਹਨਾਂ ਨੂੰ ਮਨ ਰੱਖ ਪੁੱਛਾ ਤੁਸੀਂ ਕਿਉਂ ਬਣ ਵੈਂਦੇ ਹੋ
ਉਹ ਕਿਉਂ ਨਹੀਂ ਬਣਦੇ? ਉਹ ਮੈਨੂੰ ਉਹਨਾਂ ਦੀਆਂ ਖਾਮੀਆਂ ਦੱਸੇ ਸਨ, ਬਣ ਜਾਵੇ। ਆਪਣੀਆਂ ਖੂਬੀਆਂ ਦੱਸੇ ਸਨ, ਹੁਣ ਮੈਂ ਬਣਨ ਹੋਇਆ ਤਾਂ ਉਹ ਖੂਬੀਆਂ ਪੈਦਾ ਕਰੇ ਸਾਂ। ਨਹੀਂ ਬਣਨਾ ਤੇ ਖਾਮੀਆਂ ਯਾਦ ਰੱਖ ਲਈ। ਤੂੰ ਛੜਾ ਹਿਦਾਇਤ ਪੁੱਛਣਾ ਹੈ, ਹਿਦਾਇਤ ਕਰਨ ਵਾਲੇ ਤੂੰ ਕਹਿ ਲੈ, ਇਬਲੀਸ ਤੂੰ ਹੀ ਪੁੱਛ ਲਾਏ, ਤੂੰ ਕਹਿੰਦਾ ਕਹਿੰਦਾ ਬੇਲੀ ਬਣਨਾ। ਗੱਲ ਤੇ ਬੜੀ ਪੁੱਠੀ ਏ, ਬੰਦਾ ਇਬਲੀਸ ਦਾ ਬੇਲੀ ਬਣ ਤੇ ਪੁੱਛਦਾ, ਮਤਲਬ ਸੁਣਾ ਤੂੰ ਕਹੀ ਨੂੰ ਵਜਾਈਦਾ। ਅਗਰ ਉਹ ਖਲਾਤ ਹੋਵੇ, ਮੈਂ ਤਾਂ ਛੜਾ ਦੋ ਬੰਦਿਆਂ ਨੂੰ ਵਜਾਈਨਾ, ਇੱਕ ਮੁਹੰਮਦ ਵਾਲੇ ਨੂੰ, ਦੂਆ ਅਲੀ ਵਾਲੇ ਨੂੰ। ਤੂੰ ਪਾਗਲ ਹੋ ਗਿਆ ਤੇ ਦੂਏ ਬੰਦੇ ਹੋਦਾ ਕਿ ਕਈ ਤਾਂ ਮੇਰੇ ਆਪਣੇ ਚੇਲੇ ਨੇ, ਕਈ ਮੇਰੀ ਆਲ ਔਲਾਦ ਦੇ ਪਿੱਛੋਂ ਚੁੱਪ ਕਰਕੇ ਮਾਲ ਬਟੋਰ ਕੇ ਖਾ ਪੀ ਰਹੇ ਨੇ, ਦੁਨੀਆਂ ਚ ਮਸਤੀਆਂ ਕਰ ਰਹੇ ਨੇ। ਮੈਂ ਦੁਸ਼ਮਣੀ ਦੋ ਬੰਦਿਆਂ ਨਾਲ ਕਰਨਾ, ਕਿਉਂਕਿ ਦੋ ਹੀ ਤਾਂ ਬੰਦੇ ਹਨ ਜਿਹਨਾਂ ਦਾ ਰਸਤਾ ਮੁਸਤਕੀਮ ਹੈ। ਜਦੋਂ ਹੀ ਰੁਕੇ ਨਾ ਅਲੀ ਵਾਲੇ ਨੂੰ, ਰੁਕੇ ਨਾ ਜਦੋਂ ਹੀ ਵਜਾਈ ਨਾ ਮੁਸਤਫਾ ਆਲੇ ਨੂੰ ਵਜਾਈ ਨਾ। ਸਲਵਾਤ ਪੜ ਲਓ ਮੁਸਤਫਾ। ਮਹਿਸੂਸ ਨਾ ਕਰਿਆ ਮਰੀਜ਼ ਬੰਦੇ ਆ, ਪਤਾ ਨਹੀਂ ਲੱਗਦਾ, ਬੜੀ ਹਲੀ ਬੋਲਾ, ਬੜੀ ਪਿਆਸ ਲੱਗ ਰਹੀ ਹੈ, ਭਾਵੇਂ ਇੱਥੇ ਮੌਸਮ ਹੋਰ ਹੋ ਗਿਆ। ਇੱਕ ਉੱਚੀ ਸਲਵਾਤ, ਮੈਂ ਕਿਤਨੀ ਦੇਰ ਫਜ਼ਾਇਲ ਤੋਂ ਬਾਅਦ بسم الله الرحمن الرحيم ان اعطينا کل کوثر مصطفی ہم نے آپ کو کوثر عطا کی سبحان اللہ لگی تو ہندا وقت تھوڑا قران سنیا تے آیا تے مانا کیتا تے ٹریا گیا ਮੈਂ ਇਸ ਗੱਲ ਤੋਂ ਪਰੇਸ਼ਾਨ ਹੋਇਆ ਵੀ ਅੱਲਾ ਨੂੰ ਕਈ ਜ਼ਰੂਰਤ ਹੈ ਕੌਸਰ ਦੇਵਣ ਦੀ। ਬੰਦੇ ਤਾਂ ਆਪਦੇ ਖਲਿਆਨ ਮੁਹੰਮਦ ਅਬ ਚਲੇ, ਇਹਦੇ ਕੋਈ ਔਲਾਦ ਨਹੀਂ, ਕਦਰ ਤਾਂ ਬੰਦੇ ਰਸੂਲ ਦੀ ਦਸਤਾਰ ਰੱਖ ਕੇ ਇਸਲਾਮ ਲਈ ਵਜਰਾ ਸਨ। ਇੱਥੇ ਪੁੱਤਰ ਕੋਈ ਨਹੀਂ, ਉਹ ਅਬ ਚਲੇ ਤਾਂ ਦੀਨ ਕਮਜ਼ੋਰ ਹੋ ਗਈ ਸੀ, ਗਲਬਾ ਪਾ ਗਈ ਸਾਂ। ਪਰੇਸ਼ਾਨ ਨਾ ਹੋਵੋ, ਮੁਤਮੈਨ ਰਹੋ, ਮੈਂ ਮਿੰਬਰ ਤੇ ਆਇਆ ਖਾਣਾ, ਮੇਰੇ ਪਿੱਛੇ ਸ਼ਹਾਰ ਆਇਆ ਬੈਠੇ ਨੇ, ਮੇਰਾ ਉਹਨਾਂ ਨਾਲ ਮੁਕਾਬਲਾ। ਕਿਉਂ ਬਾਈ? ਮੈਂ ਮਜਾ ਸੋਹਣੀ ਪੜ੍ਹਦਾ, ਉਸ ਦਿਨ ਮੈਂ ਪੜ੍ਹਦਾ। ਕਿਉਂ ਬਾਈ? ਉਸੀ ਮੈਂ ਕਸੀਦੇ ਢੇਰ ਪੜ੍ਹਨਾ, ਤੂੰ ਨਹੀਂ ਪੜ੍ਹਦਾ। ਇੱਥੇ ਜੇ ਕੋਈ ਨਾ ਕੋਈ ਚੀਜ਼ ਗਿਣੀਦੀ ਪਈ ਹੈ, ਮੈਂ ਆਹਨਾ ਮੇਰਾ ਅੱਲਾ ਮਖਲੂਕ ਆਦੀ ਪਈ ਹੈ, ਮੁਸਤਫਾ ਤੇ ਪੁੱਤਰ ਕੋਈ ਨਹੀਂ। ਤੂੰ ਇਤਨੇ ਹਰਮ ਦਿੱਤੇ ਮੁਕਾਬਲਾ ਕਰ, ਇਤਨੇ ਪੁੱਤਰ ਦੇ ਜਵਾਦਮ ਦੀ ਔਲਾਦ ਹਿਕ ਬਣੇ ਹੋਵੇ, ਮੁਸਤਫਾ ਦੀ ਹਿਕ ਬਣੇ ਹੋਵੇ, ਖਾਲਿਕ ਆਖਿਆ ਮੈਂ ਕਿਉਂ ਇਹਨਾਂ ਜਹਿਲਾਂ ਦਾ ਮੁਕਾਬਲਾ ਕਰਾਂ। ਇਹਨਾਂ ਜਹਿਲਾਂ ਆਖਿਆ ਮੁਹੰਮਦ ਅਬ ਚਲੇ ਮੁਸਤਫਾ, ਪਰੇਸ਼ਾਨ ਨਾ ਹੋ, ਮੈਂ ਤੈਨੂੰ ਕੌਸਰ ਅਦਾ ਕਰੇਗਾ। ਮੇਰੇ ਪਿੰਡ ਚ ਸਫੈਦ ਮਿੱਟੀ ਦੇ ਹੁੱਕੇ ਬਣਦੇ ਨੇ, ਹੁੱਕੇ। ਰੈਜ਼ੀ ਸ਼ਾਹ ਮੈਨੂੰ ਆਖਿਆ ਯਾਰ ਕੋਈ ਆਪਣੇ ਇਲਾਕੇ ਦਾ ਤੋਹਫਾ ਲਿਆ, ਮੈਂ ਹੁੱਕਾ ਲੈ ਨਾ ਕਿ ਲੈ ਕੀ 1200 ਵਾਲੀ ਸ਼ਹਿਰ, ਮੈਂ ਕੋਈ ਤੇਰੇ ਮੁਲਕ ਚ ਕਿਹਦਾ ਹੀ ਕੋਈ ਨਹੀਂ, ਜਿਹੜੀ ਸ਼ਾਹ ਮੇਰੇ ਕੋਲ ਅਜਾ ਬਾਈ ਉਹ ਭਾਵੇਂ ਜਿਹੜੇ ਭਾਵਾ ਦੀ ਹੈ, ਲੈ ਤੇ ਤੈਨੂੰ ਜਿੱਤੀ ਤਾਂ ਵੱਖਰੀ ਹੈ। ਅੱਲਾ ਹੀ ਇਹ ਨਹੀਂ ਆਖਿਆ ਮੁਸਤਫਾ ਮੈਂ ਤੈਨੂੰ ਮਿਹਨਤ ਦੇ ਸਿਲੇ ਚ ਬਤੂਰ ਪਿਆ ਦੇਣਾ, ਅੱਲਾ ਆਖਿਆ ਆ ਜਾਏ ਨਾ ਕੱਲ ਕੌਸਰ ਮੁਸਤਫਾ ਮੈਂ ਤੈਨੂੰ ਆਪਣੀਆਂ ਅਤਾਵਾਂ ਚ ਇੱਕ ਅਤਾ ਪਿਆ ਕਰੇ ਨਾ।
ਆਪਣੇ ਨਤ ਨੂੰ ਨਹੀਂ ਯਕੀਂਦਾ। ਇੱਕ ਸਲਵਾਤ ਪੜ ਲਓ ਬੁਲੰਦੇ ਹੋ ਸਿਰ ਦੇ ਨਿਸ਼ਾਨ ਲਓ। ਪਾਣੀ ਬੜਾ ਹੀ ਪਰੇਸ਼ਾਨ ਹਾਈ ਵਿਚਾਰਾ, ਮੈਂ ਉਹਨੂੰ ਆਖਿਆ ਤੂੰ ਜਾ ਸਕਦਾ ਬਿਸਤਰਾ ਬਣਾ ਕੇ ਸੌ, ਇਤਨੇ ਮੇਰੇ ਬਾਗ ਇਕੱਠੇ ਹੋ ਸਿਰ ਜੂਏ ਮਿੰਨਤਾ ਨਾਲ ਮੈਂ ਜਰੂਰ ਟਾਈਮ ਮੰਗ ਸਕ। ਮੈਂ ਸਹੀ ਸਾਹੀ ਜਾਮਨ ਮਜਲਿਸ ਬੜੀ ਤਜ਼ਾਕਰ ਸਾਰੇ ਕਿਰਾਚੀ ਵਗ ਗਏ, ਜਿਹਨੇ ਵਾਪਸੀ ਜਹਾਜ਼ ਲੱਥਾ ਨਾ ਉਹ ਤੱਕੀ ਦਾ ਹੀ ਨੇੜੇ ਸ਼ਾਮ ਦੇ ਆ ਆਪਣੇ ਤੇ ਅੱਠਾਂ ਦਾ ਜ਼ਾਕਰ ਇਕੱਠੇ। ਮੈਂ ਉਸੇ ਲੈ ਬਾਨੀ ਕੋਲੋਂ ਮਾਰ ਖਜ਼ਰ ਜਾਮਨ ਕੋਲੋਂ ਦੂਈ ਵੇਰੀ ਪੜਦਾ ਖਲਾ ਮਕਸਦ ਆਖਣ ਦੇ ਵਕਤ ਹੀ ਹੋ ਜਾਈ ਆ ਮੈਂ ਜ਼ਿਕਰ ਦੀ ਜ਼ੀਨਤ ਚ ਆਓ ਆਪਣੇ ਕਾਨ ਦਾ ਤੁਸੀਂ ਆ ਨਹੀਂ ਬਈ ਤੇ ਦਿਲ ਘਰ ਉੱਟਦੇ ਹੋ, ਜਦ ਜ਼ਿਕਰ ਦੀ ਜ਼ਰੂਰਤ ਹੋਵੇ ਫਿਰ ਜ਼ਿਕਰ ਦੀ ਜ਼ਰੂਰਤ ਆ ਜਾ। ਹੇ ਇਜਾਜ਼ਤ ਦੋ ਸਤਰਾਂ ਆਖ ਲਵਾਂ ਬਸ ਆਖਰੀ ਕੌਸਰ ਅਤਾ ਕੀਤਾ ਹੈ ਅੱਲਾ ਨੇ, ਕਾਫਰ ਆਖਿਆ ਪੁੱਤਰ ਕੋਈ ਨਹੀਂ, ਅੱਲਾ ਕਿ ਮੈਂ ਤੈਨੂੰ ਕੌਸਰ ਅਤਾ ਕਰ ਫਸਫਲ ਲੇ ਨਮਾਜ਼ ਪੜ ਲੈ ਰੱਬੇ ਕਾ ਆਪਣੇ ਰੱਬ ਕੇ ਲਈ ਵਨ ਹਰ ਕੁਰਬਾਨੀ ਦੇ। ਹੁਣ ਮੁਖਿਆ ਕਿ ਇੰਨਾ ਚਾਹ ਨੇ ਕਹੋ ਵਲ ਅੰਦਰ ਬੇਸ਼ੱਕ ਤੇਰਾ ਦੁਸ਼ਮਣ ਬੇ ਔਲਾਦ ਰਹੇ। ਮੇਰੇ ਯਾਰ ਮੈਂ ਮਾਮਲਾ ਇੱਕ ਬੰਦਾ ਵੱਜਦਾ ਹੋਇਆ ਆ ਗਿਆ, ਉਹਦਾ ਕਹਿੰਦੀ ਵਫਦ ਸਾਰਾ ਮੁਸਲਮਾਨ ਤੁਹਾਡੇ ਬੂਹੇ ਤੇ ਬੰਦਾ ਫਰਮਾਇਆ ਕੀ ਹੋਇਆ, ਉਹਨਾਂ ਕਿ ਸਹੀ ਇੱਕ ਬੰਦਾ ਰਸੂਲ ਦਾ ਦੁਸ਼ਮਣ ਆਈ ਚਿੱਟੇ ਦੇ ਚ, ਉਹ ਹੁਣ ਪੋਤਰੋ ਦਾ ਜੰਮਿਆ ਚਾਈ ਵਧਾ ਤੇ ਗਲੀਏ ਚ ਵਿਖਾ ਗਿਆ ਤਾਂ ਵਧਾਈ ਨਸ਼ਾਨੇ ਕਹੋ ਲੱਦਰ ਨਸ਼ਾਨੇ ਕਹੋ ਲੱਦਰ ਨਸ਼ਾਨੇ ਕਹੋ ਲੱਦਰ ਤੇਰਾ ਦੁਸ਼ਮਣ ਵੀ ਔਲਾਦ ਰਹੇਗਾ ਤੇਰਾ ਦੁਸ਼ਮਣ ਵੀ ਔਲਾਦ ਰਹੇਗਾ। ਮੈਂ ਖੁੱਲਾ ਰਸੂਲ ਦਾ ਦੁਸ਼ਮਣ ਆ ਤੇ ਮੈਨੂੰ ਪੁੱਤਰ ਲੱਭ ਗਿਆ, ਨਬੀ ਦਾ ਪੁੱਤਰ ਬੜੇ ਰੁਨੇ ਮੁਸਲਮਾਨ ਕਣ ਪੈਗਾ ਮੈਂ ਸਮੰਦਵਾਨੇ ਰੰਜਰ ਫੁਰ ਨਬੀ ਦਾ ਪੁੱਤਰ ਇਤਨਾ ਰੁਨੇ। ਸਰਕਾਰ ਫਰਮਾਇਆ ਜਿੱਦਾਂ ਦੀਨ ਤੇ ਮੁਸ਼ਕਿਲ ਬਣੇ ਬਸ ਆ ਬੈਂਦੇ ਹੋ, ਜੇ ਮੁਤਮੈਨ ਆਉਂਦੇ ਹੋ ਹੁਣ ਦੀਨ ਦੇ ਮਾਲਿਕ ਹੋ ਤਖਤ ਦੇ ਮਾਲਿਕ ਹੋ, ਹੁਣ ਦੀਨ ਤੇ ਬਣੀ ਦਾਗ ਬਈ ਦੁਸ਼ਮਣ ਦੇ ਘਰ ਪੁੱਤਰ ਕਿਵੇਂ ਜੰਮ ਪਿਆ, ਉਹ ਵਾਦਾ ਵਾਦਾ ਕੁਰਾਨ ਕਿਤਨਾ ਸੱਚਾ। ਨਵੀਂ ਦਾ ਪੁੱਤਰ ਬੜੇ ਰੁਣਿਆ ਫਰਮਾਇਆ ਮੇਰੇ ਨਾਨਾ ਨੇ ਤੇ ਮੇਰੇ ਅੱਲਾ ਨੇ ਇਹ ਤਾਂ ਨਹੀਂ ਆਖਿਆ ਕਿ ਤੇਰੀ ਦੁਸ਼ਮਣ ਬੇ ਔਲਾਦ ਰਹੇਗੀ। ਕੁਝ ਗੱਲਾਂ ਪਰਦੇ ਦੀ ਹੁੰਦੀਆਂ ਨਹੀਂ ਨਾ ਸੜਕ ਤੇ ਮੈਂ ਬੋਲ ਸਕਦਾ, ਸਾਰੇ ਹੀ ਮੇਰੇ ਰੀਤਾਂ ਪੜੋ। ਤੇਰਾ ਦੁਸ਼ਮਣ ਬੇ ਔਲਾਦ ਰਹੇਗਾ, ਅੱਲਾ ਇਹ ਤਾਂ ਨਹੀਂ ਆਖਿਆ ਤੇਰੀ ਦੁਸ਼ਮਣ ਵੀ ਬੇ ਔਲਾਦ ਰਹੇਗੀ। ਔਰਤ ਕਹਿੰਦਾ ਹੀ ਪੁੱਤਰ ਪੈਦਾ ਕਰ ਸਕਦੀ ਹੈ, ਮੈਂ ਮੁਹੰਮਦ ਦਾ ਦੁਸ਼ਮਣ ਆ ਤੇ ਪੁੱਤਰ ਲਾਇਆ ਮੇਰੇ ਸਾਹਮਣੇ, ਉਹ ਨਹੀਂ ਆਉਂਦਾ ਉਹਦੀ ਔਰਤ ਨੂੰ ਲਾਇਆ ਆਖੇ ਮੈਂ ਮੁਹੰਮਦ ਦੇ ਪੁੱਤਰ ਦੇ ਸਾਹਮਣੇ ਜੋ ਇਹ ਉਸ ਦਾ ਪੁੱਤਰ ਹੈ। ਅੱਲਾ ਮੌਲਾ ਸ਼ਰਫ ਜੀ ਮਿਲੇ ਆਲ ਰਸੂਲ ਤੋਂ ਬਾਅਦ ਬਸ ਇਹ ਪੰਜ ਸੱਤ ਮਿੰਟ ਦਾ ਮਸਾਇਬ ਤਕਰੀਬਨ ਮੈਂ ਘੰਟਾ ਪੜ ਚੁੱਕਾ, ਹੁਣ ਮੇਰਾ ਇਤਨਾ ਹੱਕ ਵੀ ਨਹੀਂ ਬਣਦਾ ਮਜਮਾ ਪੂਰ ਹੋ ਗਿਆ ਮੇਰੇ ਤੋਂ ਕਰੋੜ ਗੁਣਾ ਬਿਹਤਰ ਪੜਨ ਵਾਲੇ ਤਸ਼ਰੀਫ ਫਰਮਾਇਆ ਜਿੱਥੋਂ ਮੈਂ ਹਸਦ ਬਖਾਲਤ ਸ਼ੁਰੂ ਹੋ ਗਈ ਹੈ ਮੈਂ ਉਸ ਸਫ਼ਰ ਦਾ ਮੁਸਾਫਿਰ ਹੀ ਨਹੀਂ। ਹਰ ਨਿਮਤ ਨੂੰ ਵੇਖਣ ਤੋਂ ਬਾਅਦ ਪਤਾ ਚੱਲਿਆ ਇਤਨੀ ਕਹਿੰਦੀ ਬਰਦਾਸ਼ਤ ਅੱਲਾ ਉਤਨੀ ਦੇ, ਜਿਹੜੀ ਨਿਮਤ ਲੜਨ ਲੱਗ ਵੰਨੇ ਅੱਲਾ ਉਹਨਾਂ ਨੂੰ ਦੇਵੇ ਜਿਹਨਾਂ ਨੂੰ ਪਸੰਦ। ਦੋ ਸਤਰਾਂ ਸੁਣੋ, ਦੁਨੀਆਂ 'ਚ ਹਰ ਕੋਈ ਅੱਲਾ ਤੋਂ ਪੁੱਤਰ ਮੰਗਦਾ। ਮੈਂ ਪੰਜ ਸੱਤ ਮਿੰਟ ਆ ਗਏ ਬਸ, ਜਿੱਥੇ ਤੁਸੀਂ ਹਾਇਰ ਨਿਕਲੀ ਛੋੜਦੇ ਸਨ ਮੈਨੂੰ ਇੱਕੋ ਅਰਮਾਨ ਹੈ ਮੈਂ ਜਿੱਥੇ ਮਜਲਿਸ ਪੜ੍ਹਨ ਲੱਗਣਾ ਨਾ ਮੇਰਾ ਦਿਲ ਲੱਗਦਾ ਮੈਂ ਇੱਕ ਗੱਲ ਕਰਾਂ
امام حسین علیہ السلام نے رومن تے تواڈے زمانے چ بڑی بڑی طرزاں آ گئیں کی ہو سکدا ہے جے میں منبر تے پڑھا تے مینوں انج سنو جی میں 30 سال پہلے سن دے بہت مشکل کیونکہ میں اس لیے تیری زمین تے ہی محرم پڑھن میں نہ گلیاں چ بندے رون دے دیتے بندے نو گھراں تے رو دے دیتے گھر روندے ڈر گئے میں دعا کرنا اللہ انہاں دی قبر تے رحم کرنا جڑے مظلوم نو مڑ اتھو روندے جو گئے تے گھر بیٹھے گھر بیٹھے روندے مڑ مڑ دروئی دے بیٹھے تے جڑے چنگے بندے نے گھر دے نہیں دسے دے بیٹھے اج فلانے ذاکر آ گل کیتی اے دا پیار رکھے پیار دی ایک طرز ہے اللہ تو ہر کوئی پتر منگدا ہے سمندواں لگا کہ اپنی طرز ہے میں اللہ تو پتر منگیا کر مگر کہ طرز نال اللہ تو اس لے پتر مانگ جلے دی جم پے دین پاسے نال سمایا مسلے تے بیٹھے آکھے اللہ اے پتر دے چا میں تینوں یاد دیوینا او دیاں جنہاں دا بھرا کوئی نائی لوکاں ویڑیاں چ وڑ کے مارے او بندہ ضرور رووے جن دی برکہ پا تے گھر محفوظ ہے رونا چاہیے منگنا اس لیے چاہیے جی جم پوے سمجھ نہ لگی غیر ملک تو جناز جہاز اچانک بندی میت اعلان تو کوئی نہیں ہوگا فلانے ملک فلانے کی دھی آئی مر وا مین بابے کو اس جنازہ امریکہ تو آ گیا ہے انگلینڈ تو آ گیا ہے کلی نائی سمجھی آدھی حشر جو ہوئے نا قبر پھٹن تو میں اٹھی وا تو میرے پاس نالو کلو کوئی بھرا اٹھی وے بابا اٹھی کیڑی بخساں لی تھی آئی جڑی دفن ہی نہیں ہونا چاہتی جتھے بابا نہ ہوئے غریب ہاں جڑیاں اجے قبر چ روندیاں رونا کر مسلے تے واسطے دی طرز تے سن واسطہ دیتا کر اللہ تینوں انہاں جنازیاں دا واسطہ ہے جڑیاں اجے قبر چ کفن نہ سکدیاں قریب اللہ تینوں انہاں جنازیاں دا واسطہ ہے جنہاں دی لاشاں جو اجا رات نہیں رکدی قریب اللہ انہاں دی بے وطنی دا واسطہ ہے جڑیاں اج ہی آدیاں کدی بابے دے کول دفن ہوندی اپنے وطن تے قبر بناون کر میں سمجھ والے والے تو جملہ میں پتا کہ بڑی مدد باز دے نے دنیا دی ہر مسکور دا سفر مک ویندا ہے وہ چکا دا مگر جدا کفن بے کو وے جنازہ بلا وطن تے چائی ویندے تے کدی بول سکدی نہ پچھی ویا ہاں جی مائی سنا راضی اکسی الحمدللہ بخت نالیاں میت قبر وطن تے پئی بندی ہے پے کے شہر دے قبرستان وچ قبر پئی بندی ہے وہی تھائی بیٹھے کہ جوان دا دادا ونجو اچ پچھسی اوئے سادا قبرستان ہی تھائی نہیں ہا لے چلو میں قبر ویکھنی ہے تے جی تھائی رسول آ وجے تے پچھے تے سناو میرا گھر تا مدینے آئی میری دھیاں کس تیری حال نہیں نکلی تو ذاکری بدا سننا ہے وقت لا بنجے پیغمبر نو شام بن وکھا میں آکھے کہ ایتھے ہی کلیاں ستی ہوئیاں تے جے واتی راضی نہ ہو سکے تے آکھے تو ایڈا رسول غریب ہوں تیریاں تے لاہور ہی ستیاں بس میں اسے نو مجلس
ਮੈਂ ਆਪਣੇ ਬਖਤਾ ਕਾਰਨ ਪੜ੍ਹਦਾ ਹਾਂ ਤਾਂ ਮੈਨੂੰ ਸੈਣੀ ਮਾਫ ਨਾ ਕਰੇ। ਮੈਂ ਅੱਖੀ ਵਧਾ ਗੁਲੇ ਦੋਵਾਂ ਕਈ ਜਿਹੀਆਂ ਰੋਵੇਂ ਇਹਨਾਂ ਗਰੀਬਾਂ ਨੂੰ ਜਿਲੇ ਮਾਸਰ ਝੂਠੀ ਵੇਨ ਬਤੂਲ ਆਖੇ ਤੇਰੇ ਬਗੈਰ ਜੰਨਤ ਕਿਵੇਂ ਵੰਜਾ। ਤੋਂ ਕੋਈ ਬੇਕੱਫਨ ਡਿੱਠੇ ਆਣ, ਕੋਈ ਮੇਰੇ ਪਾ ਮਾਲ ਆਉਂਦੇ ਡਿੱਠੇ ਆਣ, ਕੋਈ ਉੱਠਾ ਤੂੰ ਜਣਦੇ ਡਿੱਠੇ। ਜ਼ਾਕਰੀ ਨਹੀਂ ਮਨਮਾਉਣੀ, ਦੁਆ ਕਰਨਾ ਮੇਰੇ ਬਾਦ ਪੜ੍ਹਨ ਵਾਲੇ ਨੂੰ ਮੌਲਾ ਇਤਨਾ ਸਿਲਾ ਅਤਾ ਕਰੇ। ਇਹ ਸ਼ਬਦ ਜ਼ਿਕਰ ਹੀ ਨਹੀਂ ਹੁੰਦਾ ਰਹੇ, ਮੈਂ ਚੋਖਾ ਹੋਰ ਜੀ ਲੈਣਾ। ਬੰਦੇ ਪੁੱਤਰ ਇਸ ਮਿਆਰ ਤੇ ਕਿਉਂ ਰੁਕ ਗਏ? ਮੈਂ ਹੋਵਾਂ ਦੁਆ ਕੋਈ ਨਾ ਹੋਵੇ, ਮੈਂ ਚੋਖਾ ਜੀਵਨ ਹੈ। ਜਿੰਦ ਨਿਕਲ ਵੰਜੇ ਕੋਈ ਤੇ ਹੀ ਜੇ ਹੋਵੇ ਜਿਹੜਾ ਬਾਦ ਚਾਖੇ ਬਾਜ਼ਾਰ ਗਈ ਆਈ। ਅੱਲਾ ਤੁਸੀਂ ਮੰਗੀ ਕਰ, ਦੁਨੀਆਂ ਦਾ ਪਹਿਲਾ ਮਜ਼ਲੂਮ ਇਮਾਮ ਹੈ ਤੇਰਾ, ਕਰਬਲਾ ਦਾ ਗਰੀਬ ਜਿਹੜਾ ਨਮਾਜ਼ ਸ਼ਬ ਚ ਦੁਆ ਮੰਗਦਾ ਅੱਲਾ ਇੱਕ ਦੀਤ ਦੇ। ਜਿਹੜੇ ਲੋਕ ਬਾਜ਼ਾਰਾਂ ਚ ਮਾਰਨ ਤੇ ਮੈਂ ਨੇਜ਼ਤ ਵੇਖ ਕੇ ਰੋਵਾਂ, ਬੱਚਿਆਂ ਨੂੰ ਪਤਾ ਲੱਗੇ ਇਸਲਾਮ ਬਚਦਾ ਕਿ ਕਸਮ ਚਲਾ ਲੈ ਮੁਰਖਾਂ ਦੀ ਮਰਜ਼ੀ ਬਜਾਨ ਦੇ ਮੈਂ ਨਦੇ ਮੈਂ ਬਤੂਲ ਦੀ ਮਾਂ ਨੂੰ ਜਿਹੜੇ ਪੁੱਤਰ ਨਹੀਂ ਲੱਭਿਆ ਨਾ ਬਤੂਲ ਆਦੀ ਮਾਂ ਦੀ ਅੱਲਾ ਮੈਨੂੰ ਆਪਣੇ ਖਾਣ ਨਾ ਦੇ, ਮੈਨੂੰ ਇੱਕ ਦੀਤ ਦੇ ਚਾ ਜਿਹੜੀ ਤੇਰੇ ਦੀਨ ਤੇ ਲੱਗ ਵਜੇ। ਉਹ ਬਤੂਲ ਲਈ ਦੀਨ ਤੇ ਇੰਜ ਖਰਚ ਹੋਈ ਹੈ ਜੋ ਪੇਕ ਸ਼ਹਿਰ ਚ ਮੈਯਤ ਲੁਕਾ ਕੇ। ਮਿੰਟ ਦੋ ਤੁਸੀਂ ਰਜਨੀਆ ਸਣੀ ਨਾਨਕੀ ਨਗਰੀ ਛੜੇ ਮੁਸਲਮਾਨ ਨੂੰ ਸਿਖਾਇਆ ਤਮਾਸ਼ਾ ਦਿੱਤਾ ਕਰ, ਤੂੰ ਤਾਂ ਤਮਾਸ਼ਾ ਬਣਾ ਦੇ ਨਾ ਆ ਸਾਡੇ ਤੂੰ ਪਹੁੰਚੇ ਜਿਤਨੇ ਮੁਰਕੇ ਮਜਲੇ ਸਿਆਏ ਨੇ ਸਾਡੇ ਨਾਲ ਕਦੀ ਨਾ ਰਹਿਣਾ। ਇਤਨੀ ਗੈਰਤ ਹਰ ਕਈ ਨੂੰ ਪਤਾ ਲੱਗਦਾ ਹੈ, ਧੀਆਂ ਚੰਗੀਆਂ ਧੀਆਂ ਜੇ ਆਪਣੇ ਘਰੋਂ ਮੇਰਾ ਸਗੋ ਆਪੇ ਤਾਂ ਨਹੀਂ ਲਾਇਆ। ਇੱਜ਼ਤ ਦੇਵੀ ਇਸ ਤੋਂ ਵੱਡਾ ਤਾਰਫ ਕਿਵੇਂ ਕਰਾਵਾਂ? ਮੈਂ ਹੁਣ ਖਰਾਂ ਅੱਜ ਤੋਂ ਬਾਅਦ ਮਜਲਿਸ ਤੇ ਨਾ ਇਹ ਕਰੋ। ਲੋਕ ਸਦਾ ਮਜ਼ਾਕ ਬਣਾਈਂਦੇ ਨਾ ਦਰ ਧੀਆਂ ਰਲਾ ਕੇ ਬਾਜ਼ਾਰਾਂ ਚ ਲੱਗਦੇ ਨੇ। ਇਹ ਹੁਣ ਆਖੀ ਤੂੰ ਪੜਨ ਨਾਲ ਕਰ, ਮੈਨੂੰ ਰੁਕੇਦਾ ਕਿਉਂ ਮੈਂ? ਓਏ ਬਾਜ਼ਾਰਾਂ ਚ ਮੌਤ ਮੰਗਦੀ ਆਈ। ਜਿਹਨੂੰ ਸਮਝ ਆ ਵਜੇ ਭਾਈ ਹੋਵੇ
چیزاں سکھدے رہن. ایک رو رو کیا دیا اے اللہ دی پردے دار میری دھی بناویں. میں جی میں دنیا دیا اور تم پردہ دسیا لوگ میری دھیاں تو سکھن. دعا میرا دھیان اللہ کدی اچا بولے میں ویکھا میری آلی قرآن کی میں پڑھ دی او کدی ٹردا ویکھا اے دو کم آئن جڑے امتیاں علی دیاں دھیاں تو کرائن. او چوکا چ کھلار کیا دے آئن جڑی پردے دار آئی داری چم کیا دیا جڑا اللہ دروج بھیجنا سجاد کیا وہ سجا سی شامل ہے سید بہن بے چکت شامل بی آدھی اجے اللہ دروج بھیجتا ہے قرآن پڑھ کے کیا مرے بی بی آ کیا سڈا کہڑا جرم ہے